मैनेजर साहब, मैं सरदार बलबीर सिंह जी होरां नूं मिलना चाहुंदा। अगों सवाल आया, तुसी कौन हो? मैं हरकीरत सिंह कनेडा तो, उन्हां दा बेटा। बेटा? ये किदां हो सकदा? जे तू उन्हां दा बेटा हुंदा तां अपने बाप नूं इस बिरध घर विच ना छड्ड के जांदा। नहीं सर, शायद तुसी गलत समझ रहे हो। मैं कल रात ही कनेडा तो 12 साल बाद वापस आया। मैनू तां अज कई सालां बाद पता लग्या कि मेरे पिता जी इत्थे ने। प्लीज़ मैनू उन्हां नाल मिलवा दिओ, मैं उन्हां नूं अपने नाल लिजाण लई आया। आओ तुहानूं मिलवाउंदा हाँ तुहाडे पिता जी नाल। कह के बिरध घर दा मैनेजर अपनी कुर्सी तो उठिया ते बरांडे वल नूं हो तुरिया। बरांडे दे कोल एक खिड़की दे नेड़ियों मैनेजर ने कहा कि वह नीले दस्तारे सजाई खड़ा अपने पुत्र कीरत बारे अपने साथियों नाल गल कर रहा है ते हमेशा ही करता रहिंदा है। हाँ जी मैनेजर साहब, बापू जी मैनू ही कीरत कहिंदे ने। बलबीर सिंह दे चेहरे ते झुरड़ियां, गोरा रंग, चिट्टी चांदनी दे वर्गे चिट्टे लिशकदे वाल, खड़ियां मुछां, थले चिट्टे रंग दा बिस्कुटी डब्बियां वाला चादरा, पैरी काले मोजे ते दुध चिट्टा कुर्ता पाई, हाथ विच इक खूंडी फड़ के अखां ते लगियां वड्डियां वड्डियां ऐनकां राहीं गल सुन रहे साथियों वल ध्यान नाल वेखदा होया पूरे जोश नाल दस रहा सी, यारो मैं बाप वल्लों मिले 2 किले जमीन तो आ 100 किले बनाए सी, पर जदों भोगण दा वेला आया तां मेरे पुत ने मैनू इत्थे सुट दिता। मेरे कमाए 98 किले तां मैनू की मिलने सी, जिहड़े मेरे बाप ने मैनू 2 किले दिते सी ओह वी जांदे रहे। जे मेरा वड्डा पुत कीरत मेरे तो दूर ना जांदा तां अज आ 100 दे 200 किले हो जाने सी, पर वाहिगुरू दे घर देर है हनेर नहीं, जल्दी ही मैं इत्थों चलिया जाना फिर अपने घर वापस, क्योंकि मेरा पुत कीरत एक ना एक दिन मैनू जरूर लैण आऊगा। कहिंदियां ही बलबीर सिंह दियां अखां गिलियां हो गईयां ते गल भर गया। कोल बैठा प्रदूमन सिंह बोलिया, बलबीर सिंह तकड़ा बन तकड़ा, एवें हिम्मत नहीं हारी दी, उसकी दरगाह तो कदे कोई नहीं मुड़िया। बलबीर सिंह, सच नूं पहचान, हिम्मत रख। नहीं प्रदूमन सिंघा, उस दी दरगाह ते नहीं गया, वह तो इत्थे किते ही आ, बस एवें लुकण मिट्टी खेड़दा किते लोक गया है, मैथों लभ्या नहीं गया। पर वेखी उन्हें आपे ही बाहर आके घुट के गल ना ला लेना है ते आखना है बापू मैं आ गया। गुरकीरत दे पैर बापू दियां गल्लां सुन के उस वल भज पए ते जोर दी आवाज़ मारी, हाँ बापू मैं आ गया ही, आ जा मेरे कालजे लग जा बापू, तेरे बिना कदे किसी खुशी नूं किसी सुख नूं माण नहीं सकिया मैं। आवाज़ सुन के बलबीर सिंह ने पिछे मुड़ के गुरकीरत नूं वेख्या, हथों खूंडी छुट गई, लत्तां विच जान आ गई ते उच्ची सारी बोलिया, वेख ओए प्रदूमणिया वह सच्ची आ गया ही मेरा पुत कीरत, मैं कहिंदा सी कि वह जरूर आऊगा। कहिंदा होया पुत कीरत दे घुट के गल लग गया। माहौल बड़ा भावुक ते गमगीन हो गया। किथे चलिया गया सी पुत्रा? बस तैनूं आखरी वार देखण लई ही जिउंदा हाँ, वह परमात्मा बड़ा बली है, मेरी अरदास उसने सुन ली, मैं धन हो गया पुत्रा, मैं धन हो गया। बापू मैं किते नहीं सी गया, बस रब की मर्जी ही सी। बिरध घर की मैनेजमेंट ने दोहां प्यो पुत्रां दी इस मिलनी नूं माणिया है ते प्यो पुत दे एक सच्चे रिश्ते नूं वेख्या। हुण बस सारयां दे दिल विच इही सवाल सी कि इस सारे पिछे माजरा की है। सब दियां अखां कीरत ते बलबीर सिंह वल टिकियां होईयां सी। मन विच कई कुछ आ रहा सी कि कीरत तां मर चुका सी जां बलबीर सिंह सच बोलदा सी, कुछ भी किसी की समझ विच नहीं सी। जे दोहां प्यो पुत्रां विच इन्ना प्यार है तां घरों चुक के प्यो नूं इत्थे क्यों सैट गया?
ਪਿਛਲੇ ਇੰਨੇ ਸਾਲਾਂ ਵਿੱਚ ਪਿਓ ਦੀ ਯਾਦ ਕਿਉਂ ਨਹੀਂ ਆਈ? ਹਰਕੀਰਤ ਨੇ ਸਾਰੀ ਕਹਾਣੀ ਦੱਸਣੀ ਸ਼ੁਰੂ ਕੀਤੀ। ਅਸੀਂ ਦੋ ਭਰਾ ਹਾਂ, ਮੈਂ ਅਤੇ ਮੇਰਾ ਛੋਟਾ ਮਨਵੀਰ ਸਿੰਘ। ਸਾਡੀ ਮਾਂ ਬਚਪਨ ਵਿੱਚ ਹੀ ਗੁਜ਼ਰ ਗਈ ਸੀ। ਉਦੋਂ ਮੇਰੀ ਉਮਰ 7 ਸਾਲ ਅਤੇ ਛੋਟੇ ਦੀ 3 ਸਾਲ ਸੀ। ਦੋਹਾਂ ਭਰਾਵਾਂ ਨੂੰ ਕਿਤੇ ਮਤਰੇਈ ਮਾਂ ਕਿਸੇ ਤਰ੍ਹਾਂ ਦਾ ਕੋਈ ਦੁੱਖ ਕਸ਼ਟ ਨਾ ਦੇਵੇ, ਮੇਰੇ ਬਾਪੂ ਨੇ ਕਦੇ ਦੂਜੇ ਵਿਆਹ ਦੀ ਸੋਚੀ ਵੀ ਨਾ। ਸਾਡੀ ਮਾਂ ਵੀ ਇਹੋ ਅਤੇ ਪਿਓ ਵੀ ਇਹੋ ਸੀ। ਇੱਕ ਮਿਹਨਤਕਸ਼ ਇਨਸਾਨ ਹੋਣ ਦੇ ਨਾਲ ਨਾਲ ਧਾਰਮਿਕ ਬਿਰਤੀ ਹੋਣ ਕਰਕੇ ਇਸ ਬੰਦੇ ਵਿੱਚ ਰੱਬ 'ਤੇ ਭਰੋਸਾ, ਸਹਿਜ ਅਤੇ ਸਬਰ ਸੰਤੋਖ ਕਦੇ ਨਾ ਮੁੱਕਿਆ। ਦੋਹਾਂ ਭਰਾਵਾਂ ਨੂੰ ਪੜ੍ਹਾਇਆ ਲਿਖਾਇਆ ਅਤੇ ਵੱਡੇ ਕੀਤਾ। ਜਦੋਂ ਜਵਾਨੀ ਵਿੱਚ ਪੈਰ ਧਰਦਿਆਂ ਮੇਰੇ ਵਿਆਹ ਦੀ ਗੱਲ ਨਾਲ ਦੇ ਪਿੰਡ ਚੱਲੀ ਤਾਂ ਮੈਂ ਬਾਪੂ ਨੂੰ ਕਿਹਾ, ਮੈਂ ਬਾਹਰ ਜਾਣਾ ਚਾਹੁੰਦਾ ਬਾਪੂ, ਜੇ ਤੂੰ ਹਾਂ ਕਰ ਦੇਵੇਂ। ਵਿਆਹ ਤਾਂ ਬਾਅਦ ਵਿੱਚ ਵੀ ਹੋਜੂ, ਮੈਂ ਵਿਦੇਸ਼ ਜਾ ਕੇ ਹੋਰ ਵੀ ਕਾਮਯਾਬ ਬਣਨਾ ਚਾਹੁੰਦਾ। ਬਾਪੂ ਨੇ ਨਾ ਚਾਹੁੰਦਿਆਂ ਵੀ ਆਪਣੀ ਅੱਧੀ ਜ਼ਮੀਨ ਵੇਚ ਛੱਡੀ ਅਤੇ ਠੱਗ ਏਜੰਟਾਂ ਦੇ ਢਹੇ ਚੜ੍ਹ ਕੇ ਲੱਖਾਂ ਰੁਪਇਆਂ ਦਾ ਨੁਕਸਾਨ ਕਰਵਾ ਕੇ 2 ਸਾਲ ਦੀ ਜੱਦੋਜਹਿਦ ਕਰਕੇ ਮੈਨੂੰ ਵਿਦੇਸ਼ ਭੇਜ ਦਿੱਤਾ। ਬੁਰੀ ਕਿਸਮਤ ਨੂੰ ਵੀਜ਼ਾ ਨਕਲੀ ਸੀ ਅਤੇ ਦੂਜਾ ਸਾਨੂੰ ਕਿਤੇ ਹੋਰ ਹੀ ਇਲਾਕੇ ਜੰਗਲਾਂ ਬੀਆਬਾਨਾਂ ਵਿੱਚ ਛੱਡ ਦਿੱਤਾ ਗਿਆ। 6 ਮਹੀਨੇ ਦੀ ਜੱਦੋਜਹਿਦ ਬਾਅਦ ਸਮੁੰਦਰ ਦੇ ਰਸਤੇ ਅਸੀਂ ਉੱਥੇ ਪੁੱਜੇ। ਪਹਿਲਾਂ ਲੋਕ ਛਿਪ ਕੇ ਕੰਮ ਕਰਦੇ ਰਹੇ, ਫਿਰ ਹੌਲੀ ਹੌਲੀ ਸਖ਼ਤ ਮਿਹਨਤ ਨਾਲ ਜੋ ਆਪਣੇ ਬਾਪੂ ਤੋਂ ਸਿੱਖੀ ਸੀ, ਉਸ ਦੀ ਬਰਕਤ ਨਾਲ ਮੈਂ 3 ਸਾਲ ਬਾਅਦ ਪੱਕਾ ਹੋ ਗਿਆ। ਇਹਨਾਂ 3 ਸਾਲਾਂ ਦੌਰਾਨ ਮੈਂ ਕਈ ਵਾਰ ਘਰ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਚਿੱਠੀ ਵੀ ਲਿਖੀ, ਪਰ ਕਦੇ ਕਿਸੇ ਨੇ ਜਵਾਬ ਨਾ ਦਿੱਤਾ। ਮੈਂ ਘਰ ਫੋਨ ਕਰਦਾ ਰਿਹਾ ਪਰ ਘਰ ਦੇ ਕਿਸੇ ਮੈਂਬਰ ਨਾਲ ਗੱਲ ਨਾ ਹੋ ਸਕੀ। ਛੋਟੇ ਮਨਵੀਰ ਨੇ ਇੱਕ ਵਾਰ ਫੋਨ ਚੁੱਕਿਆ ਅਤੇ ਦੱਸਿਆ ਕਿ ਮੇਰੇ ਬਾਪੂ ਦੀ ਮੌਤ ਹੋ ਗਈ ਹੈ, 2 ਸਾਲ ਹੋ ਚੁੱਕੇ ਨੇ। ਅਤੇ ਜਦੋਂ ਮੈਂ ਕੈਨੇਡਾ ਗਿਆ ਸੀ ਉਸੇ ਦਿਨ ਇੱਕ ਜਹਾਜ਼ ਹਾਦਸਾਗ੍ਰਸਤ ਹੋਇਆ ਸੀ। ਏਜੰਟ ਨੇ ਦੱਸਿਆ ਕਿ ਉਸ ਵਿੱਚ ਹਰਕੀਰਤ ਦੀ ਮੌਤ ਹੋ ਗਈ ਹੈ। ਇਸ ਪਿੱਛੇ ਵੀ ਇਹੀ ਸੱਚ ਸੀ ਕਿ ਏਜੰਟ ਧੋਖੇਬਾਜ਼ ਸੀ ਅਤੇ ਲੋਕ ਉਸ ਕੋਲੋਂ ਆਪਣੇ ਪੁੱਤਰਾਂ ਬਾਰੇ ਨਾ ਪੁੱਛਣ, ਇਸ ਲਈ ਉਸਨੇ ਉਸ ਹਾਦਸਾਗ੍ਰਸਤ ਜਹਾਜ਼ ਨੂੰ ਸਾਡੇ ਵਾਲਾ ਜਹਾਜ਼ ਬਣਾ ਦਿੱਤਾ। ਮੈਨੂੰ ਬਾਪੂ ਦੀ ਮੌਤ ਦਾ ਯਕੀਨ ਨਾ ਹੋਇਆ ਜਦ ਵੀਰੇ ਨੇ ਦੱਸਿਆ ਕਿ ਬਾਪੂ ਦੀ ਸੰਖੇਪ ਬਿਮਾਰੀ ਤੋਂ ਬਾਅਦ ਮੌਤ ਹੋਈ ਹੈ। ਖੈਰ, ਅਣਚਾਹੇ ਜੇ ਮਨ ਨਾਲ ਇਸ ਭਾਣੇ ਨੂੰ ਮੰਨ ਲਿਆ। ਬਾਕੀ ਬਾਪੂ ਜੀ ਤੁਸੀਂ ਦੱਸੋ ਕੀ ਗੱਲ ਹੋਈ ਸੀ, ਉਹ ਹੋਣਾ ਕੀ ਸੀ ਪੁੱਤਰਾ? ਮੈਂ ਤਾਂ ਕਦੀ ਯਕੀਨ ਵੀ ਨਹੀਂ ਕੀਤਾ ਕਿ ਮੇਰਾ ਪੁੱਤ ਇਸ ਦੁਨੀਆ ਵਿੱਚ ਨਹੀਂ ਹੈ। ਲੋਕ ਜੋ ਮਰਜ਼ੀ ਕਹਿੰਦੇ ਪਏ ਸੀ, ਮੈਨੂੰ ਪੂਰਾ ਯਕੀਨ ਸੀ ਉਹ ਸੱਚੇ ਰੱਬ 'ਤੇ ਕਿ ਮੇਰੇ ਤੋਂ ਮੇਰਾ ਪੁੱਤ ਇੱਦਾਂ ਨਹੀਂ ਖੋ ਸਕਦਾ। ਭਰੋਸਾ ਸੀ ਕਿ ਇੱਕ ਨਾ ਇੱਕ ਦਿਨ ਤੂੰ ਜ਼ਰੂਰ ਆਵੇਂਗਾ। ਛੋਟੇ ਮਨਵੀਰ ਨੇ ਵੀ ਘਰ ਬਿਨਾਂ ਗੱਲ ਕੀਤਿਆਂ ਕੋਰਟ ਮੈਰਿਜ ਕਰਵਾ ਲਈ ਅਤੇ ਆਪਣੀ ਵਹੁਟੀ ਸਮੇਤ ਘਰ ਆ ਢੁੱਕਿਆ। ਚਲੋ, ਘਰ ਵਿੱਚ ਧੀ ਆ ਗਈ, ਰੋਟੀ ਟੁੱਕ ਸੋਹਣਾ ਪੱਕਣ ਲੱਗ ਪਿਆ ਅਤੇ ਜ਼ਿੰਦਗੀ ਮੁੜ ਹੌਲੀ ਹੌਲੀ ਲੀਹਾਂ 'ਤੇ ਆਉਣ ਲੱਗ ਪਈ। ਪਰ ਸਮਾਂ ਬੀਤਣ ਦੇ ਨਾਲ ਆਪਣੀ ਘਰਵਾਲੀ ਦੇ ਮਗਰ ਲੱਗ ਕੇ ਮਨਵੀਰ ਨੇ ਮੇਰੀ ਸਾਰੀ ਜਾਇਦਾਦ ਨੂੰ ਆਪਣੇ ਨਾਮ 'ਤੇ ਕਰਵਾਉਣ ਲਈ ਮੈਨੂੰ ਕਿਹਾ। ਮੈਂ 1 ਤੇਰਾ ਅਤੇ 1 ਉਸਦਾ 2 ਹਿੱਸੇ ਕਰਦਾ ਸੀ, ਪਰ ਉਹ ਸਾਰੀ ਜ਼ਮੀਨ ਚਾਹੁੰਦਾ ਸੀ। ਮੈਂ ਬੜਾ ਸਮਝਾਇਆ ਕਿ ਮੇਰੇ ਮਗਰੋਂ ਇਹ ਸਾਰੀ ਤੇਰੀ ਹੀ ਹੋ ਜਾਣੀ ਹੈ, ਪਰ ਉਹ ਜਨਾਨੀ ਦੇ ਚੁੱਕਣਾ ਵਿੱਚ ਆ ਕੇ ਕਾਗਜ਼ੀ ਕਾਰਵਾਈ ਮੁਕਾਉਣ ਲਈ ਕਾਲਾ ਪੈਣ ਲੱਗ ਪਿਆ। ਉਸਦੀ ਘਰਵਾਲੀ ਵੀ ਨਿਤ ਕਲੇਸ਼ ਕਰਦੀ, ਘਰ ਵਿੱਚ ਸੁੱਖ ਸ਼ਾਂਤੀ ਕਿਧਰੇ ਉੱਡੀ ਗਿਆ। ਉਹ ਕੰਮ 'ਤੇ ਜਾਂਦਾ ਅਤੇ ਮਗਰੋਂ ਮੈਨੂੰ ਸ਼ਾਮਾਂ ਤੱਕ ਰੋਟੀ ਨਾ ਜੁੜਦੀ। ਮੈਂ ਸੱਚੇ ਪਰਵਦਗਾਰ ਦੇ ਭਾਣੇ ਵਿੱਚ ਕਦੀ ਗੁਰਦੁਆਰੇ ਲੰਗਰ ਛਕਾਉਂਦਾ ਅਤੇ ਕਦੀ 2 ਰੋਟੀਆਂ ਨਾਲ ਲੈ ਆਉਂਦਾ। ਜਦ ਨੂੰਹ ਸੱਜੇ ਖੱਬੇ ਹੁੰਦੀ ਤਾਂ ਚੋਰੀ ਚੋਰੀ ਖਾ ਕੇ ਵਕਤ ਲੰਘਾ ਲੈਂਦਾ। ਇੱਕ ਦਿਨ ਮੈਨੂੰ ਹਾਰਟ ਅਟੈਕ ਆ ਗਿਆ, ਦੋਵੇਂ ਨੂੰਹ ਅਤੇ ਪੁੱਤ ਮੈਨੂੰ ਹਸਪਤਾਲ ਲੈ ਗਏ। ਮੇਰੇ ਦਿਲ 'ਤੇ ਬੜਾ ਬੋਝ ਸੀ ਪੁੱਤਰਾ। ਅਖੀਰ ਮੈਂ ਹਾਰ ਮੰਨ ਕੇ ਜਿਉਂਦਾ ਰਹਿਣ ਲਈ ਅਤੇ ਤੇਰੀ ਤਾਂਘ ਵਿੱਚ ਸਾਰੀ ਜ਼ਮੀਨ ਜਾਇਦਾਦ ਛੋਟੇ ਪੁੱਤ ਮਨਵੀਰ ਦੇ ਨਾਮ ਕਰ ਦਿੱਤੀ।
ਇਸ ਨਾਲ ਕਲੇਸ਼ ਤਾਂ ਮੁੱਕ ਗਿਆ ਪਰ ਉਹਨੇ ਜ਼ਮੀਨ ਵੇਚਣੀ ਸ਼ੁਰੂ ਕਰ ਦਿੱਤੀ ਅਤੇ ਬਦਲੇ ਵਿੱਚ ਮਿਲਣ ਵਾਲੇ ਪੈਸਿਆਂ ਨਾਲ ਐਸ਼ ਪ੍ਰਸਤੀ ਦੀਆਂ ਮਹਿੰਗੀਆਂ ਚੀਜ਼ਾਂ ਘਰ ਆਉਣ ਲੱਗ ਪਈਆਂ ਜਿਨ੍ਹਾਂ ਵਿੱਚ ਚੰਦਰੀ ਸ਼ਰਾਬ ਵੀ ਇਸ ਘਰ ਵਿੱਚ ਆਉਣ ਵੜੀ। ਮਨਵੀਰ ਅਕਸਰ ਨਸ਼ੇ ਵਿੱਚ ਰਹਿੰਦਾ ਅਤੇ ਇਸ ਸ਼ਰਾਬ ਦੀ ਨਿੱਕੀ ਜਿਹੀ ਬੋਤਲ ਵਿੱਚ ਤੇਰੀ ਪਿਓ ਦੀ ਸਾਰੀ ਜ਼ਿੰਦਗੀ ਦੀ ਮਿਹਨਤ ਘਰ ਦੀ ਜ਼ਮੀਨ ਜਾਇਦਾਦ ਰੁੜਨ ਲੱਗ ਪਈ। ਜਦ ਇੱਕ ਵਾਰ ਮੈਂ ਰੋਕਿਆ ਤਾਂ ਘਰ ਵਿੱਚ ਪੂਰਾ ਮਹਾਂਭਾਰਤ ਹੋਇਆ ਅਤੇ ਅਗਲੇ ਦਿਨ ਮਨਵੀਰ ਮੈਨੂੰ ਹਸਪਤਾਲੋਂ ਦਵਾਈ ਲੈਣ ਦੇ ਬਹਾਨੇ ਗੱਡੀ ਵਿੱਚ ਬਿਠਾ ਕੇ ਇਸ ਬਿਰਧ ਘਰ ਦੇ ਸਾਹਮਣੇ ਛੱਡ ਗਿਆ। ਮੈਂ ਸਭ ਕੁਝ ਸਮਝ ਗਿਆ ਅਤੇ ਇੱਥੇ ਆ ਕੇ ਠਹਿਰ ਗਿਆ। ਇੱਥੇ ਮੈਨੂੰ ਮੇਰੇ ਵਰਗੇ ਹੋਰ ਯਾਰ ਮਿਲ ਪਏ ਅਤੇ ਮੈਂ ਨਵੀਂ ਜ਼ਿੰਦਗੀ ਸ਼ੁਰੂ ਕਰ ਲਈ। ਨਾ ਤਾਂ ਕਦੇ ਮਨਵੀਰ ਆਇਆ ਅਤੇ ਨਾ ਹੀ ਮੈਂ ਉਸ ਕੋਲ ਮੁੜ ਕੇ ਕਦੇ ਗਿਆ। ਪਰ ਕੀਰਤ ਪੁੱਤ, ਤੈਨੂੰ ਕਿੱਦਾਂ ਪਤਾ ਲੱਗਾ ਕਿ ਮੈਂ ਇੱਥੇ ਹਾਂ? ਬਾਪੂ ਜੀ, ਛੋਟੇ ਵੀਰ ਮਨਵੀਰ ਨੇ ਹੀ ਦੱਸਿਆ। ਉਹ ਤੇਰਾ ਛੋਟਾ ਵੀਰ ਨਹੀਂ ਆ ਪੁੱਤ, ਮੇਰਾ ਇੱਕੋ ਹੀ ਪੁੱਤ ਆ, ਮੇਰਾ ਕੀਰਤ। ਨਹੀਂ ਬਾਪੂ ਜੀ, ਉਹ ਬੜਾ ਸ਼ਰਮਿੰਦਾ ਹੈ ਆਪਣੇ ਕੀਤੇ 'ਤੇ। ਬਾਪੂ ਜੀ, ਤੁਹਾਨੂੰ ਇੱਥੇ ਛੱਡ ਕੇ ਜਾਣ ਮਗਰੋਂ ਉਸਦੀ ਗੱਡੀ ਦਾ ਰਸਤੇ ਵਿੱਚ ਐਕਸੀਡੈਂਟ ਹੋ ਗਿਆ ਸੀ ਜਿਸ ਕਰਕੇ ਉਸਦੀ ਇੱਕ ਲੱਤ ਬੁਰੀ ਤਰ੍ਹਾਂ ਟੁੱਟ ਗਈ। ਉਸਦੇ ਇਲਾਜ 'ਤੇ ਰਹਿੰਦੀ ਜਾਇਦਾਦ ਵੀ ਜਾਂਦੀ ਰਹੀ ਅਤੇ ਘਰਵਾਲੀ ਅਤੇ ਉਸਦੇ ਬੱਚੇ ਸੜਕ 'ਤੇ ਆ ਗਏ। ਉਸਦੀ ਘਰਵਾਲੀ ਵੀ ਸਾਹ ਦੀ ਬਿਮਾਰੀ ਨਾਲ ਪੀੜਿਤ ਹੈ ਅਤੇ ਦੋਵੇਂ ਹਸਪਤਾਲ ਵਿੱਚ ਮਰੀਜ਼ ਬਣੇ ਪਏ ਨੇ, ਇੱਕ ਟੁੱਟੀ ਜਿਹੀ ਝੌਂਪੜੀ ਵਿੱਚ ਗੁਜ਼ਾਰਾ ਕਰਦੇ ਨੇ। ਮੈਂ ਤਾਂ ਅਕਸਰ ਹੀ ਇੰਡੀਆ ਫੋਨ ਕਰਦਾ ਰਿਹਾ ਪਰ ਨੰਬਰ ਬੰਦ ਰਿਹਾ ਅਤੇ ਮੈਂ ਇਹਨਾਂ ਬਾਰੇ ਪਤਾ ਨਹੀਂ ਕਰ ਸਕਿਆ। ਪਰ ਮੈਂ ਜਦੋਂ ਇਹਨਾਂ ਦੀ ਗਰੀਬੀ, ਮਜਬੂਰੀ ਅਤੇ ਬੇਬਸੀ ਉੱਤੇ ਕਿਸੇ ਪੱਤਰਕਾਰ ਵੱਲੋਂ ਅਖਬਾਰ ਵਿੱਚ ਲਿਖੀ ਦਾਨੀ ਸੱਜਣਾ ਨੂੰ ਅਪੀਲ ਪੜ੍ਹੀ ਤਾਂ ਵਾਪਸ ਇੰਡੀਆ ਆਇਆ। ਮਨਵੀਰ ਮੇਰੇ ਗੱਲ ਲੱਗ ਇੰਨਾ ਉੱਚੀ ਉੱਚੀ ਰੋਇਆ ਕਿ ਬਰਦਾਸ਼ਤ ਨਹੀਂ ਸੀ ਹੁੰਦਾ। ਫਿਰ ਉਸਨੇ ਮਾਫ਼ੀ ਮੰਗਦੇ ਹੋਏ ਦੱਸਿਆ ਕਿ ਬਾਪੂ ਜਿੰਦਾ ਹੈ। ਫਿਰ ਮੈਂ ਲੱਭ ਲਭਾ ਕੇ ਇੱਥੇ ਪੁੱਜਾਂ। ਬਸ ਹੁਣ ਤੁਸੀਂ ਜਲਦੀ ਘਰ ਚੱਲੋ, ਨਾਲੇ ਤੁਹਾਨੂੰ ਤੁਹਾਡੀ ਨੂੰਹ ਨਾਲ ਮਿਲਾਉਣਾ। ਪਰ ਨੂੰਹ ਅਜੇ ਬਣੀ ਨਹੀਂ, ਤੁਹਾਡੇ ਆਸ਼ੀਰਵਾਦ ਤੋਂ ਬਿਨਾਂ ਕੁਝ ਵੀ ਸੰਭਵ ਨਹੀਂ ਹੈ ਬਾਪੂ ਜੀ। ਉਹ ਪੰਜਾਬ ਦੀ ਹੀ ਹੈ, ਕੱਲ੍ਹ ਸਵੇਰੇ ਉਸਨੇ ਇੱਥੇ ਸ਼ਹਿਰ ਮੈਨੂੰ ਮਿਲਣ ਆਉਣਾ ਹੈ। ਪਰ ਪੁੱਤ, ਮੇਰਾ ਨਿੱਕਾ ਪੁੱਤ ਮਨਵੀਰ। ਹਾਂ ਬਾਪੂ ਜੀ, ਉਹ ਵੀ ਸਵੇਰੇ ਉਸੇ ਹੋਟਲ ਵਿੱਚ ਮਿਲਣਗੇ। ਮੈਂ ਆਪਣੇ ਦੋਸਤ ਨੂੰ ਕਹਿ ਕੇ ਦੋਵੇਂ ਜਾਣਿਆਂ ਨੂੰ ਹੋਟਲ ਬੁਲਾ ਲਿਆ ਹੈ ਅਤੇ 80,000 ਰੁਪਏ ਨਗਦ ਦੇ ਕੇ ਉਹਨਾਂ ਨੂੰ ਕੱਪੜੇ ਅਤੇ ਘਰ ਦੀਆਂ ਜ਼ਰੂਰੀ ਚੀਜ਼ਾਂ ਮੰਗਵਾ ਦਿੱਤੀਆਂ ਨੇ। ਜਲਦੀ ਹੀ ਮੈਂ ਆਪਣੀ ਪੁਰਾਣੀ ਜ਼ਮੀਨ ਦਾ ਵੀ ਸੌਦਾ ਕਰ ਲਵਾਂਗਾ ਅਤੇ ਆਪਾਂ ਵਾਪਸ ਆਪਣੇ ਘਰ ਵਿੱਚ ਜਾਵਾਂਗੇ ਬਾਪੂ। ਨਾਲੇ ਹੁਣ ਤੈਨੂੰ ਛੱਡ ਕੇ ਨਹੀਂ ਜਾਣਾ, ਇੱਥੇ ਰਹੂੰਗਾ ਆਪਣੇ ਸਾਰੇ ਪਰਿਵਾਰ ਨਾਲ। ਬਾਪੂ ਜੀ, ਲੋਕ ਜੋ ਮਰਜ਼ੀ ਕਹਿਣ, ਮੇਰਾ ਬਾਪੂ ਮੇਰੇ ਲਈ ਸਭ ਕੁਝ ਹੈ। ਭਾਵੇਂ ਬੱਚਾ ਜੰਮਦਾ ਆਪਣੀ ਮਾਂ ਨੂੰ ਯਾਦ ਕਰਦਾ ਹੈ ਪਰ ਬਾਪੂ ਤੋਂ ਬਿਨਾਂ ਜ਼ਿੰਦਗੀ ਦੇ ਸੁੱਖ, ਸੁਪਨਿਆਂ ਦੀ ਪੂਰਤੀ, ਜ਼ਿੰਦਗੀ ਦੇ ਕੌੜੇ ਮਿੱਠੇ ਤਜਰਬੇ ਬਾਪੂ ਕੋਲੋਂ ਹੀ ਮਿਲਦੇ ਨੇ। ਬਾਪੂ ਦੇ ਕੰਧਾਰੇ ਦਾ ਸੁੱਖ ਮਾਂ ਦੀ ਗੋਦ ਜਿੰਨਾ ਹੀ ਹੁੰਦਾ ਹੈ। ਸੋ ਦੋਸਤੋ, ਜੇਕਰ ਤੁਹਾਨੂੰ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਕਰੋ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਇਸ ਤੋਂ ਕੀ ਸਿੱਖਿਆ ਹੈ। ਅਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਲਈ ਤੁਹਾਡੇ ਆਪਣੇ ਚੈਨਲ ਪੰਜਾਬੀ ਅਲਫਾਜ਼ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਸ਼ੁਕਰੀਆ।